गुरु प्यारे सात संग जी वाहिगुरु जी का खालसा वाहिगुरु जी की बटे साहिब की बढ़िया बड़िया बढ़िया ने अनंत ने उसके गुण सिफता उसका बेअंत ने उस बेअंत गुणा के मालिक के गुण कायम करते हैं उन्होंने अंदर सहजे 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 उस मालिक के गुण आने शुरू हो जाते हैं जिमें जिमें उन्होंने गुणा आत्मसात करता है जी तिवें तिवें विकार उतों किनारा कर जाते फिर ऐसी बख्शिश होंगी है उस मालिक की सिफ सलाह उसके गीत उसके गुणगान इनके घर में उस दिन सिफत बस जाए विकार दूर हो जाते हैं तो जीवन सफल हो जाता है वाहेगुरु फिर करे श्री गुरु ग्रंथ साहब जी की अमृतमय बाणी आसा की वार पावन बाणी के विचार व्याख्या करता आप जतन कर रहे इस आस के विश्वास के नाल कि सतगुरु मेहनत करके इस पावन बाणी का कुछ तरीका साढ़े अंदर वसाएंगे साडा भी हिरदा रूपांतरित होगा कि असं भी असल मायने में जो जीवन की युक्ति है उसनों समझ के कर्म कांडा अडंबरा वहमा परमा बुलेरिया तो बच के एक सच्चे नाल प्रीत जोड़ांगे तो अपने जीवन को सफल कर सकांगे गुरु पातशाह गुरु नानक पातशाह के उच्चारण किया श्लोक चल रहा है श्लोक महला पहला वाहन जी ने ये जो पहले उन्होंने अडंबरा कर्मकांडा उरासदारियां निराश मिलना रचाने वाले अंदर जिक्र किया गुरु पातशाह ने श्लोक के अंदर उस तो बाद गुरु पातशाह उन्होंने सच्चे सुचे भगतों का जेडे असल नाम रखे हुए हैं जिन्होंने बाहरमुखी कुछ करने की लड़ नहीं दिखावे की कोई लड़ नहीं उन्होंने अंतकरण ही उस रास लीला जो सब तो वाला रास रचाने वाला परिपूर्ण परमात्मा है उसके रंग में रंगीजे हुए उन्होंने भगतों का भी जिक्र करते हैं गुरु पातशाह प्रमाण करते हैं सेवक सेवा कर्म चढ़ाओ सच्चे भक्त उसकी सेवा मन के चाव न करते हैं उस परमात्मा की बख्शी सत्कार सुरत उच्ची होती है सुरत में चढ़ाव आता है जो आप वेले अडंबरा कर्मकांडा फसे रहने तो साड़ी सुरत नीवी हो जाती है तो निमाण विचारी होंगे बंदा उस वेले तो बेशक बाहरमुखी बहुत प्रगति कर रहा हो बाहरमुखी बेशक बहुत प्रगति कर रहा हो पर असल उसकी सुरत जो है वह थले जा रही होती निमाण वाल जा रही होती है तो उसके नाल उसका अंतकरण कुछ भी सवरण वाला नहीं होंगे उन्होंने गुरु पातशाह दसते ने पिनी रह जिना मन जाओ उन्होंने आयु रूपी रात रसमई पिनी हो जाती है आत्मक रस वाला जीवन व्यतीत होता है उन्होंने जीवन जिन्हों का चित जुड़ जाता उस निरंकार के चरणों में फिर उन्होंने रात की दिन की हर पल की हर पैर की वह सारा ही उस परिपूर्ण परमात्मा की यादा में गुजरता है तो सत्संग जी इसलिए रस पीती उन्होंने जीना कोई कोई भी रुत हो जिथे आप सारी बारह माह की बाणी पढ़ते हैं रुत सत्संग जी कोई भी हो ना असार तपता जी उन्होंने तपता लगता है जिन्होंने कोई हरी नाम नहीं है तो सावन सरसी काम नहीं कौन सरसेगी जिसके कोलों वो प्रीतम प्यारा है उसदिया यादा है उसकी सिर सलाह है बाहर मुखी रुत का प्रभाव पैदा है वातावरण का भी प्रभाव पैदा है पर जिन्हों का चित उस अमृतमय दाते के नाल जुड़िया हुए जो अठे पैर अंदर एक सुकून देता है जिसका नाम दसास जो फिर चाहे कड़ी भी रुत होड़ा भी समा हो अठे पैर आनंद में ही प्रतीत होगा अगे गुरु पातशाह प्रमाण करते हैं सिखी सिक्ख्या गुरु विचार एक आत्मरत वाली सिक्ख्या जिन्होंने गुरु के विचार द्वारा सिखी सिखी है यानी ये जी उच्ची आत्मक अवस्था वाली जी अवस्था है ना यह जरा आचार ये व्यवहार ये जीवन की जुद जिन्होंने गुरु पासों सीखी है उन्होंने किवें जीवन है उन्होंने वाहेगुरु कृपा दृष्टि तो बख्शिश करके पार उतारा कर देता योजन का वो मालिक कृपा दृष्टि करके क्योंकि भगत जेड़े ने भगतों के हिरदे हमेशा विकास बढ़िया रहता है आनंद में रहते हैं वो गरीबी में भी तंगहाली भी आनंद में रहते हैं तो सत्संग में जो बंदा नाशुकरा है ना जो परमात्मा की बनती नहीं करता तो नाशुकरा है तो फिर सत्संग जी को चित कितना कुछ भी हो
ਉਹ ਏਸੀ ਵੀ ਹਵਾ ਵੀ ਲੈ ਲਿਆ ਹੈ, ਗੱਡੀਆਂ ਵਿੱਚ ਵੀ ਬੈਠਣਾ ਹੈ, ਬਹੁਤ ਆਲੀਸ਼ਾਨ ਬੰਗਲੇ ਵੀ ਉਸ ਕੋਲ ਨੇ, ਬਹੁਤ ਕੁਛ ਜ਼ਮੀਨਾਂ ਜਾਇਦਾਦਾਂ ਸਭ ਕੁਛ ਹੈ, ਰਤਨਾ ਦੀ ਖਾਨ ਵੀ ਹੋਵੇ, ਪਰ ਸਮਝੋ ਉਹ ਅੰਦਰੋਂ ਫਿਰ ਵੀ ਮਾਯੂਸ ਹੈ, ਅੰਦਰੋਂ ਦੁਖੀ ਹੈ, ਅੰਦਰੋਂ ਕਿਉਂਕਿ ਉਹਦਾ ਅੰਦਰ ਤਪ ਰਿਹਾ ਹੈ ਤੇ ਉਹ ਤਪਦਾ ਠੰਡ ਕਿਵੇਂ ਪੈਂਦੀ ਹੈ ਉਸ ਪਰਮਾਤਮਾ ਦੇ ਨਾਮ ਦੇ ਨਾਲ, ਤੇ ਜਿਸ ਸਿਰ ਦੇ ਘਰ ਵਿੱਚ ਉਸ ਪਰਮਾਤਮਾ ਦਾ ਨਾਮ ਹੈ ਉੱਥੇ ਹਰ ਵੇਲੇ ਹੀ ਠੰਡਕ ਹੈ, ਆਨੰਦ ਹੈ। ਕਿਹੜਾ ਹੈ? ਨਦਰੀ ਕਰਮ ਲਗਾਏ ਬਾਅਦ ਉਸ ਆਤਮ ਰਸ ਜੋ ਗੁਰੂ ਦੀ ਬਖਸ਼ਿਸ਼ ਤੇ ਕਿਰਪਾ ਦ੍ਰਿਸ਼ਟੀ ਨਾਲ ਮਿਲਦਾ ਹੈ, ਤੋਂ ਬਿਨਾਂ ਜੋ ਰਾਸਾਂ ਅੰਦਰ ਨੱਚਣਾ, ਕੁੱਦਣਾ, ਫੇਰੀਆਂ ਲੈਣਾ, ਹੋਰ ਅਨੇਕਾਂ ਅਡੰਬਰ ਕਰਨੇ, ਦਿਖਾਵੇ ਕਰਨੇ, ਨਾਟਕ ਚੇਟਕ ਕਰਨੇ, ਇਹ ਸਾਰੇ ਸਾਸਗਜਿਓ ਕਿਸੇ ਆਸ਼ੇ ਨਾਲ ਸਾਡੀ ਸੁਰਤ ਨੂੰ ਉੱਚਾ ਕਰਦੇ ਨੇ, ਨਾ ਹੀ ਸਾਨੂੰ ਆਨੰਦ ਵਾਲੀ ਸਥਿਤੀ 'ਚ ਲੈ ਕੇ ਆ ਸਕਦੇ ਨੇ। ਇਹਨਾਂ ਦੇ ਨਾਲ ਜੋ ਅਸਲ ਵਿੱਚ ਜਿਹੜੀ ਚੇਤਨਾ ਦਾ ਸਤਰ ਹੈ ਨਾ, ਉਹ ਹੋਰ ਗਿਰਾਵਟ ਮਿਲ ਜਾਂਦਾ ਹੈ, ਚੜ੍ਹਦੀ ਕਲਾ ਬਣਦੀ ਹੈ। ਇਸ ਦੇ ਨਾਲ ਚੜ੍ਹਦੀ ਕਲਾ ਕਿਵੇਂ ਬਣੇਗੀ? ਜਦੋਂ ਉਸ ਸੱਚੇ ਨਾਲ ਜੁੜਿਆ ਜਾਵੇਗਾ, ਉਸ ਪਰਿਗੁਰੂ ਨੂੰ ਪਰਮਾਤਮਾ ਦੇ ਨਾਲ ਜੁੜਿਆ ਜਾਵੇਗਾ, ਤਦ ਹੀ ਸਾਸਨ ਦੀ ਚੜ੍ਹਦੀ ਕਲਾ ਵਾਲਾ ਜੀਵਨ ਬਣ ਸਕਦਾ ਹੈ। ਬਿਨਾਂ ਜਿਹੜੀ ਨਜੀਵ ਕਲਾ ਦੇ ਵਾਂਗ ਕਿਰਪਾ ਹੈ, ਜਿਵੇਂ ਮਸ਼ੀਨ ਚੱਲੀ ਜਾਂਦੀ ਹੈ, ਚੱਕਰ ਖਾਈ ਜਾਂਦੀ ਹੈ, ਵਿੱਚ ਕੋਈ ਰਾਸ ਨਹੀਂ, ਕੇਵਲ ਉਹਨੇ ਘੁੰਮਣਾ ਹੀ ਹੈ। ਜਿਵੇਂ ਸਾਡੇ ਰੋਬੋਟ ਆ ਗਏ ਨਾ, ਹੁਣ ਰੋਬੋਟ ਨੇ ਉਸ ਵਿੱਚ ਜੋ ਕੁਛ ਭਰ ਦਿੱਤਾ ਗਿਆ, ਮਨੁੱਖੀ ਗਿਆਨ ਦੇ ਨਾਲ ਜੋ ਕੁਛ ਉਸ ਵਿੱਚ ਭਰ ਦਿੱਤਾ ਗਿਆ, ਫੀਡ ਕਰ ਦਿੱਤਾ ਗਿਆ, ਉਸੇ ਤਰ੍ਹਾਂ, ਕਿਉਂਕਿ ਉਸ ਕੋਲ ਆਪਣੀ ਭਾਵਨਾ ਨਹੀਂ ਹੈ, ਅਤੇ ਵੈਸੇ ਬੰਦਾ ਕੰਮ ਕਰਿਆ ਹੋਵੇਗਾ ਅਤੇ ਉਸਦੇ ਸਾਹਮਣੇ ਜੋ ਉਹ ਤਾਂ ਜਿਸ ਤਰ੍ਹਾਂ ਦੀ ਚਾਬੀ ਭਰੀ ਗਈ ਹੈ, ਉਸਨੇ ਉਸੇ ਤਰ੍ਹਾਂ ਰੋਬੋਟ ਨੇ ਕੰਮ ਕਰਨਾ ਹੈ। ਪਰ ਅੱਜ ਕੱਲ੍ਹ ਤਾਂ ਬੰਦੇ ਵੀ ਰੋਬੋਟ ਹੀ ਬਣ ਗਏ, ਅਤੇ ਜਦੋਂ ਭਾਵਨਾ ਤੋਂ ਹੀਣ ਹੋ ਗਏ, ਅਤੇ ਜਦੋਂ ਸਾਸਨ ਜੀ ਭਾਵਨਾ ਵਾਲਾ ਬੰਦਾ ਹੈ, ਚਾਹੇ ਉਹ ਕੋਈ ਵੀ ਕੰਮ ਕਰ ਰਿਹਾ ਹੈ, ਉਸ ਕੰਮ ਦੇ ਦੌਰਾਨ ਜੇਕਰ ਕੋਈ ਐਸੀ ਪਰਿਸਥਿਤੀ ਬਣ ਜਾਂਦੀ ਹੈ, ਤਾਂ ਉਸ ਭਾਵਨਾ ਦੇ ਅਨੁਸਾਰ, ਰੱਬ ਨਾ ਕਰੇ ਕੋਈ ਐਸੀ ਘਟਨਾ ਵਾਪਰਦੀ ਉਸਦੀ ਅੱਖਾਂ ਦੇ ਸਾਹਮਣੇ, ਬੇਸ਼ੱਕ ਉਹ ਆਪਣੀ ਡਿਊਟੀ 'ਤੇ ਉਹ ਕਰ ਰਿਹਾ ਹੈ, ਪਰ ਉਸ ਵੇਲੇ ਉਹ ਚੀਜ਼ ਨੂੰ ਸੰਭਾਲੇਗਾ ਨਾ? ਅਤੇ ਪਰ ਉਹ ਰੋਬੋਟ ਨੂੰ ਤਾਂ ਜੋ ਕੁਛ ਉਸਦੇ ਅੰਦਰ ਫੀਡ ਕੀਤਾ ਗਿਆ ਹੈ, ਉਸਨੇ ਤਾਂ ਮਸ਼ੀਨੀ ਤੌਰ 'ਤੇ ਕੰਮ ਕਰਨਾ ਹੈ, ਉਹਦੇ ਸਾਹਮਣੇ ਕੋਈ ਹੋਰ ਐਸੀ ਘਟਨਾ ਵਾਪਰ ਜਾਂਦੀ ਹੈ, ਤਾਂ ਉਹ ਤਾਂ ਉਸਦੇ ਅੰਦਰ ਫੀਡ ਨਹੀਂ ਹੈ, ਇਸ ਲਈ ਉਹ ਉਸਦੇ ਪ੍ਰਤੀ ਸੰਵੇਦਨਹੀਣ ਹੈ, ਉਸਦੇ ਪ੍ਰਤੀ ਉਹਦੀ ਸੰਵੇਦਨਾ ਜਾ ਹੀ ਨਹੀਂ ਸਕਦੀ, ਕਿਉਂਕਿ ਜਿਸ ਤਰ੍ਹਾਂ ਦੀ ਚਾਬੀ ਭਰੀ ਗਈ ਹੈ, ਉਸਨੇ ਉਹਨੂੰ ਕੁਝ ਕਰਨਾ ਹੈ। ਪਰ ਜਦੋਂ ਸਤਸੰਗ ਜੀ ਉਹ ਮਨੁੱਖਾਂ ਦੇ ਅੰਦਰ ਸੰਵੇਦਨਾ ਮਰ ਜਾਂਦੀ ਹੈ, ਭਾਵਨਾ ਮਰ ਜਾਂਦੀ ਹੈ, ਤਾਂ ਫਿਰ ਸਤਸੰਗ ਜੀ ਉਹ ਵੀ ਇੱਕ ਮਸ਼ੀਨ ਬਣ ਕੇ ਰਹਿੰਦਾ ਹੈ। ਮਸ਼ੀਨ ਵਾਂਗੂ ਕਰਨਾ ਹੈ, ਇਕੱਠਾ ਕਰਨਾ ਹੈ, ਸੰਗ੍ਰਹਿ ਕਰਨਾ ਹੈ, ਬਸ ਜੋੜਨਾ ਹੈ, ਜੋੜਨਾ ਹੈ, ਬਸ ਚਲਦੇ ਰਹਿਣਾ, ਚਲਦੇ ਰਹਿਣਾ, ਨਾ ਦਿਨੇ ਜੈਨ ਨਾ ਰਾਤੀ ਜੈਨ। ਅਤੇ ਸਤਸੰਗ ਜੀ ਅਤੇ ਜਿਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਉਹਨਾਂ ਨੂੰ ਦਿਨੇ ਵੀ ਚੈਨ ਹੈ, ਰਾਤੀ ਵੀ ਚੈਨ ਹੈ, ਉਹ ਦਿਨ ਰਾਤ ਮਿਹਨਤ ਕਰ ਰਹੇ ਨੇ, ਤਾਂ ਵੀ ਚਿੱਤ ਜਿਹੜਾ ਉਹਨਾਂ ਦਾ ਨਿਰੰਕਾਰ ਨਾਲ ਜੁੜਿਆ ਹੋਇਆ ਹੈ। ਹੱਥ ਕਾਰਵਰ ਕਾਰਨ ਕੰਮ ਕਰ, ਜੋ ਵੀ ਕਰਦੇ ਹਾਂ, ਜੋ ਵਾਹਿਗੁਰੂ ਨੇ ਜਿਸ ਨੂੰ ਜੋ ਕਿਰਤ ਬਖਸ਼ੀ ਹੈ, ਅਤੇ ਚਿੱਤ ਨਿਰੰਕਾਰ, ਕਿਉਂਕਿ ਉਹਨਾਂ ਦਾ ਚਿੱਤ ਜਿਹੜਾ ਹੈ ਉਹ ਨਿਰੰਕਾਰ ਦੇ ਨਾਲ ਵਾਹਿਗੁਰੂ ਦੇ ਨਾਲ ਜੁੜਿਆ ਰਹਿੰਦਾ ਹੈ, ਇਸ ਲਈ ਉਹ ਆਨੰਦ ਵਿੱਚ ਰਹਿੰਦੇ ਨੇ, ਜਿਸ ਵੀ ਹਾਲ ਵਿੱਚ ਰਹਿੰਦੇ ਨੇ ਆਨੰਦ ਵਿੱਚ ਰਹਿੰਦੇ ਨੇ। ਕੋਲੂ ਚਰਖਾ ਚੱਕੀ ਚੱਕ, ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਤੇਲ ਪੀੜਨ ਵਾਲਾ ਕੋਲੂ, ਪਾਣੀ ਜਿਸਨੂੰ ਆਪਾਂ ਕਹਿੰਦੇ ਹਾਂ, ਉਹ ਫਿਰ ਰਿਹਾ ਹੈ, ਚਰਖਾ ਚੱਲ ਰਿਹਾ ਹੈ, ਚੱਕੀ ਵੀ ਫਿਰ ਰਹੀ ਹੈ, ਘੁਮਿਆਰ ਦੇ ਭਾਂਡੇ ਕਰਨ ਵਾਲਾ ਚੱਕ ਵੀ ਘੁੰਮ ਰਿਹਾ ਹੈ, ਥਲ ਵਰੋਲੇ ਬਹੁਤ ਆਨੰਦ ਰੋਲੇ ਯਾਨੀ ਘੁੰਮ ਰਹੇ ਹਨ। ਇਹ ਵੀ ਤਾਂ ਸਾਰਾ ਘੁੰਮਣ ਘੇਰੀ ਚੱਲ ਰਹੀ ਹੈ ਨਾ, ਪਰ ਉਸ ਘੁੰਮਣ ਦਾ ਕੀ ਹੈ? ਉਹ ਚੀਜ਼ਾਂ ਦਾ ਨਿਰਮਾਣ ਹੋ ਰਿਹਾ ਨਾ, ਮਨ ਦੀ ਘੜਤ ਨਹੀਂ ਹੋ ਰਹੀ ਉਸਦੇ ਨਾਲ। ਮਨ ਦੀ ਘੜਤ ਤਾਂ ਹਿਰਦੇ ਦੀ ਘੜਤ, ਚੰਗੀ ਸੁਰਤ ਦਾ ਬਣਨਾ, ਸਿਹਤ ਦਾ ਬਣਨਾ, ਉਹ ਸਾਰਾ ਕੁਛ ਸਾਸਨ ਵਿੱਚ ਉਸ ਪਰਮਾਤਮਾ ਦੇ ਨਾਮ ਨਾਲ ਹੋਣਾ ਹੈ। ਇਸ ਲਈ ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਘੁੰਮਦੇ ਰਹਿੰਦੇ ਹਨ, ਚੱਕਰ ਖਾ ਰਹੇ ਹਨ, ਬੇਅੰਤ ਹੀ ਵਰੋਲੇ, ਮਤਲਬ ਬੇਅੰਤ ਹੀ ਵਰੋਲੇ ਹਨ, ਕਿੰਨੇ ਚੱਕਰ ਖਾ ਰਹੇ ਨੇ, ਕਿੰਨੇ ਚੱਕੀਆਂ ਚੱਕਰ ਸਾਰੇ ਚੱਲ ਰਹੇ ਨੇ, ਪਰ ਉਸਦੇ ਨਾਲ ਲਾਟੂ ਮਨਮਣੀਆਂ ਅੱਗੋਂ ਦੱਸਿਆ, ਹੋਰ ਲੱਟੂ ਨੇ, ਜੋ ਬੱਚੇ ਖੇਡਦੇ ਸੀ ਨਾ, ਉਹ ਵੀ ਲੱਟੂ, ਉਹਦਾ ਵੀ ਜਿੰਨਾ ਧਾਗਾ ਖਿੱਚਿਆ ਨਾ, ਉਸ ਲੱਟੂ ਨੇ ਉਨੀ ਦੇਰ ਘੁੰਮਣਾ ਹੈ, ਫਿਰ ਉਸਨੇ ਡਿੱਗ ਜਾਣਾ। ਤਾਂ ਇਸੇ ਤਰ੍ਹਾਂ ਸਾਸਨ ਜਿਓ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਲਾਟੂ ਮਨਾਣੀਆਂ ਅੰਨ ਗਾਉਣ ਵਾਲੇ ਜਿਹੜੇ ਪਲੇ ਨੇ ਉਹ ਵੀ ਫਿਰ ਰਹੇ ਨੇ, ਅੰਨ ਗਾਉਣ ਵਾਲੇ ਅਨਾਜ ਨੂੰ ਜਿਹਦੇ ਨਾਲ ਗਾਹਿਆ ਜਾਂਦਾ ਹੈ, ਉੱਥੇ ਵੀ ਤਾਂ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਨਾ, ਉਹ ਵੀ ਸਾਰਾ ਕੁਛ ਉਹ ਵੀ ਰਹੇ ਨੇ, ਪਰ ਉਸ ਘੁੰਮਣ ਦਾ ਕਿਵੇਂ, ਜਿਵੇਂ ਕੋਲੂ ਦਾ ਮਹਿਲ ਹੈ ਨਾ, ਸੱਸ ਉਸੇ ਵਾਂਗੂ ਘੁੰਮ ਰਹੇ ਨੇ।
ਕੋਲੂ ਦੇ ਬੈਗ ਤੇ ਕੀ ਹੁੰਦਾ ਅੱਖਾਂ ਤੇ ਪੱਟੀ ਬੰਨ ਦਿੱਤੀ ਜਾਂਦੀ ਹੈ। ਉਹ ਬਸ ਸਾਰਾ ਟਾਈਮ ਘੁੰਮਦਾ ਰਹਿੰਦਾ ਹੈ ਪਰ ਉਹਨੂੰ ਪਤਾ ਹੀ ਨਹੀਂ ਚੱਲਦਾ ਵੀ ਕਿਤਨਾ ਘੁੰਮ ਚੁੱਕਿਆ ਤੇ ਇਸ ਤਰ੍ਹਾਂ ਜੀਵਨ ਖਤਮ ਹੋ ਜਾਂਦਾ ਹੈ ਪਰ ਉਹ ਘੁੰਮਣਾ ਘੁੰਮਣ ਕੇ ਵੀ ਖਤਮ ਨਹੀਂ ਹੁੰਦੀ। ਪੰਖੀ ਪਾਉਂਦਿਆਂ ਲੈਣਾ ਸਾ ਅਨੇਕਾਂ ਪੰਛੀ ਕਿੱਲਾ ਆਦਿ ਪਾਉਂਦੀਆਂ ਪ੍ਰਿਥਿਆਨ ਆਕਾਸ਼ ਵਿੱਚ ਤਾਰੇ ਲਾਉਂਦੀਆਂ ਪ੍ਰਿਥਿਆਨ ਸਾਹ ਵੀ ਨਹੀਂ ਲੈਂਦੀਆਂ ਇਤਨੀ ਉੱਚੀ ਉਡਾਨ ਭਰਦੀਆਂ ਹਨ। ਇਸ ਤਰ੍ਹਾਂ ਸਮਝੋ ਫਿਰ ਕੀ ਹੈ ਉਹਨਾਂ ਦੇ ਮੰਤਵ ਕੀ ਨੇ ਤੇ ਉਹਨਾਂ ਦੀ ਅਸਲ ਡਿਊਟੀ ਕੀ ਹੈ ਇਹ ਸਾਰਾ ਕੁਝ ਕਿ ਮਨੁੱਖ ਨੂੰ ਤੇ ਮਾਲਕ ਨੇ ਚੇਤਨਾ ਬਖਸ਼ੀ ਹੈ ਨਾ ਉਹ ਸੋਚਣ ਸ਼ਕਤੀ ਬਖਸ਼ੀ ਹੈ ਤੇ ਉਸ ਦੀ ਜੇਕਰ ਉਹ ਵਰਤੋਂ ਨਹੀਂ ਕਰਦਾ ਤਾਂ ਸਮਝ ਲਓ ਜਿਵੇਂ ਸਾਰੇ ਜੀਆਂ ਜਾਂ ਹੋਰ ਕਰ ਰਹੇ ਨੇ ਜਾਂ ਜੋ ਨਿਰਜੀਵ ਚੀਜ਼ਾਂ ਕਰ ਰਹੀਆਂ ਨੇ ਨਿਰਜੀਵ ਪਦਾਰਥਾਂ ਨਾਲ ਜਿਹੜੇ ਕੰਮ ਹੋ ਰਹੇ ਨੇ ਬਸ ਬੰਦਾ ਵੀ ਕੋਈ ਕੁਛ ਕਰੀ ਜਾ ਰਿਹਾ ਹੈ। ਸੂਏ ਜੜ ਪਵਾਈ ਪਵਾਈਏ ਜੰਤਰ ਸੂਏ ਤੇ ਜੜ ਦੇ ਜੀਵਾਂ ਨੂੰ ਪਵਾਇਆ ਜਾਂਦਾ ਹੈ ਨਾਟਕ ਪੌਦੇ ਨਾਨਕ ਸੂਰੀ ਨਾਨਕ ਪਾਉਂਦਿਆਂ ਕਣਕ ਨਾਨਕ ਪਾਉਣ ਵਾਲਿਆਂ ਦੀ ਗਿਣਤੀ ਦਾ ਕੋਈ ਅੰਤ ਨਹੀਂ ਪੈ ਸਕਦਾ ਬੰਧਨ ਮਨ ਪਵਾਏ ਸੂਰੀ ਇਹ ਸਾਰੇ ਬੰਧਨਾਂ ਵਿੱਚ ਬੰਧੇ ਹੋਏ ਹੀ ਫਿਰ ਰਹੇ ਹਨ। ਇਹ ਬਾਲਕ ਇਹ ਬੰਧਨਾਂ ਵਿੱਚ ਬੰਧੇ ਹੋਏ ਤੇ ਕਈ ਜਨਮਾਂ ਦਾ ਲੇਖਾ ਜੋਖਾ ਹੈ ਕਿੰਨਾ ਕਿੰਨਾ ਬੰਧਨਾਂ ਦੇ ਗੇੜ ਨੇ ਇਹ ਪੂਰਵ ਜਨਮ ਦੇ ਸੰਜੋਗੀ ਮਿਲ ਰਹੇ ਨੇ ਉਹਨਾਂ ਦੇ ਪ੍ਰਥਾਏ ਕੀ ਵਿਵਹਾਰ ਹੋ ਰਿਹਾ ਫਿਰ ਕਿਵੇਂ ਹੋਰ ਵਰਤਾਰਾ ਚੱਲ ਰਿਹਾ ਇਹ ਸਾਰੇ ਗੁਰਪਾਸ਼ਾ ਕਹਿੰਦੇ ਨੇ ਇਹ ਬੰਧਨਾਂ ਵਿੱਚ ਬੰਧੇ ਹੋਏ ਤੇ ਇਹਨਾਂ ਦੇ ਪਿੱਛੇ ਕਈ ਜਨਮਾਂ ਦਾ ਸਿਲਸਿਲਾ ਹੈ ਕਈ ਕਰਮਾਂ ਦਾ ਸਿਲਸਿਲਾ ਹੈ। ਸੰਸਾਰ ਤੋਂ ਕੁਛ ਕਰਨਗੇ ਰੋਂਦੇ ਹੀ ਜਾਣਗੇ ਉਹ ਉਹਨਾਂ ਦਾ ਹਾਸਾ ਵੀ ਤੇ ਨਕਲੀ ਹੀ ਹੈ ਨਾ ਸਾਹ ਸਕਦੇ ਅੰਤਕਰਨ ਤੋਂ ਹੱਸ ਨਹੀਂ ਸਕਦੇ ਅੰਤਕਰਨ ਤੋਂ ਖੁਸ਼ ਨਹੀਂ ਹੋ ਸਕਦੇ। ਉਡਣਾ ਜਾਈ ਸਿੱਧ ਨਾ ਹੋਏ ਉਹਨਾਂ ਉੱਡ ਕੇ ਕਿਸੇ ਉੱਚੀ ਆਤਮਰਸ ਵਾਲੀ ਅਵਸਥਾ ਵਿੱਚ ਨਹੀਂ ਪੁੱਜਣਾ ਨਾ ਹੀ ਕੋਈ ਸਿੱਧੀ ਪ੍ਰਾਪਤ ਹੋਵੇਗੀ ਉਸ ਨੂੰ ਅਵਸਥਾ ਆਤਮ ਗਿਆਨ ਵਾਲੀ ਪ੍ਰਾਪਤ ਅਵਸਥਾ ਜੇ ਆਤਮ ਗਿਆਨ ਵਾਲੀ ਪ੍ਰਾਪਤ ਨਹੀਂ ਹੋਈ ਤਾਂ ਸਿੱਧੀ ਨਹੀਂ ਆਈ ਤੇ ਜੀਵਨ ਕਿਵੇਂ ਸਾਰਥਕ ਹੋਵੇਗਾ। ਇਸ ਲਈ ਜੋ ਬਾਹਰ ਦੇ ਜਿੰਨੇ ਵੀ ਕਰਮ ਕਾਂਡ ਨੇ ਉਹ ਐਵੇਂ ਨੇ ਜਿਵੇਂ ਕੋਈ ਮੰਜਰ ਭੂਮੀ ਦੇ ਵਿੱਚ ਬੀਜ ਬੀਜ ਰਿਹਾ ਉਸ ਤੇ ਸਾਰੀ ਨਿਰਾਈ ਉਡਾਈ ਮਿਹਨਤ ਸਿੰਚਾਈ ਸਭ ਕਰ ਰਿਹਾ ਹੈ ਪਰ ਉਹ ਸਾਰੀ ਨਿਸ਼ਫਲ ਜਾ ਰਹੀ ਹੈ ਉਸ ਵਿੱਚ ਬੋਏ ਗਏ ਬੀਜ ਵੀ ਜਿਹੜੇ ਨੇ ਸਵਾਸਾ ਰੂਪੀ ਬੀਜ ਉਹ ਵੀ ਸਾਰੇ ਅਜਾਏ ਜਾ ਰਹੇ ਨੇ। ਨੱਚਣ ਕੁਦਣ ਮਲਕਾ ਜਾਓ ਇਹਨਾਂ ਰਾਸਤਾ ਰੇ ਨੱਚਣਾ ਕੁਦਣਾ ਕਿਸੇ ਪਾਉ ਭਗਤੀ ਵਾਲਾ ਨਹੀਂ ਇਹ ਤਾਂ ਐਵੇਂ ਇੱਕ ਮਨ ਦਾ ਪਰਚਾਵਾ ਹੈ ਭਗਤੀ ਵਿੱਚ ਤਾਂ ਅਦਬ ਸਤਿਕਾਰ ਚਾਹੀਦਾ ਹੈ ਪਰ ਇਹ ਰਾਸਤਾ ਰੇ ਲੋਕ ਤਾਂ ਆਪਣੇ ਇਸ਼ਟ ਰਾਮ ਕ੍ਰਿਸ਼ਨ ਦੀਆਂ ਨਕਲਾਂ ਕਰਕੇ ਬੇਅਦਬ ਹੋ ਜਾਂਦੇ ਹਨ ਤੇ ਰਹਿਤ ਮਤਲਬ ਜਿਹੜੀ ਅਸਲ ਵਿੱਚ ਉਹਨਾਂ ਦੀ ਮਰਿਆਦਾ ਹੈ ਉਹ ਵੀ ਨਹੀਂ ਨਿਭਾ ਪਾਉਂਦੇ। ਨਾਨਕ ਜਿਨ ਮਨ ਪਾਓ ਬਿਨਾਂ ਮਨ ਪਾਓ ਇਹ ਨਾਨਕ ਗੁਰਪਾਸ਼ਾ ਅਖੀਰਲੀ ਤੋਂ ਕੋਈ ਸਮਝਾਉਂਦੇ ਨੇ ਪਰ ਈਸ਼ਵਰ ਦਾ ਪ੍ਰੇਮ ਤਾਂ ਉਹਨਾਂ ਦੇ ਮਨ ਵਿੱਚ ਪੈਦਾ ਹੁੰਦਾ ਹੈ ਜਿਨ੍ਹਾਂ ਦੇ ਅੰਦਰ ਅਦਬ ਤੇ ਪੈ ਹੁੰਦਾ ਹੈ। ਭਗਤੀ ਵਿੱਚ ਪੈ ਤੇ ਅਦਬ ਦੀ ਲੋੜ ਹੈ ਡਰ ਤੇ ਅਦਬ ਬਿਨਾਂ ਪ੍ਰੇਮ ਨਹੀਂ ਹੋ ਸਕਦਾ ਪੈਦਾ ਨਹੀਂ ਹੋ ਸਕਦਾ। ਇਸ ਲਈ ਬਿਨਾਂ ਪੈ ਤੋਂ ਭਗਤੀ ਨਹੀਂ ਹੋ ਸਕਦੀ ਤੇ ਉਸ ਮਾਲਕ ਦਾ ਪੈ ਹੀ ਸਾਨੂੰ ਭਗਤੀ ਵੱਲ ਪ੍ਰੇਰਦਾ ਹੈ ਤਾਂ ਕਿ ਉਸ ਵਿੱਚ ਸਾਨੂੰ ਮੌਤ ਵੀ ਚੇਤੇ ਰਹਿੰਦੀ ਹੈ ਤੇ ਸਾਸ ਵਿੱਚੋਂ ਦੁਨੀਆਂ ਦਾ ਪੈ ਸਾਨੂੰ ਗਾਇਰ ਬਣਾਉਂਦਾ ਹੈ ਅਡੰਬਰਾਂ ਵਿੱਚ ਕਰਮ ਕਾਂਡਾਂ ਵਿੱਚ ਫਸਾਉਂਦਾ ਹੈ ਤੇ ਉਸ ਮਾਲਕ ਦਾ ਪੈ ਸਾਨੂੰ ਬੰਦਗੀ ਨਾਲ ਜੋੜਦਾ ਹੈ ਭਗਤੀ ਨਾਲ ਜੋੜਦਾ ਹੈ ਤੇ ਉਸ ਭਗਤੀ ਤੋਂ ਹੀ ਪਰਮਾਤਮਾ ਉਹ ਪ੍ਰੇਮਾ ਭਗਤੀ ਪੈਦਾ ਹੁੰਦੀ ਹੈ ਉਸ ਪਰਮਾਤਮਾ ਨਾਲ ਪ੍ਰੇਮ ਪੈਦਾ ਹੁੰਦਾ ਹੈ। ਸੱਚ ਕਹੋ ਸੋ ਜੋ ਸਵੇ ਜਿਨ ਪ੍ਰੇਮ ਕੀ ਉਹ ਤੇਹੀ ਪ੍ਰਭਾਇ ਉਸ ਮਾਲਕ ਨੂੰ ਉਹੀ ਉਹ ਮਿਲ ਸਕਦੇ ਨੇ ਜਿਹੜੇ ਪ੍ਰੇਮਾ ਭਗਤੀ ਕਰਦੇ ਨੇ ਉਸ ਪਰਮਾਤਮਾ ਦਾ ਨਿੰਦੇ ਕਰਕੇ ਨਾਮ ਜਪਦੇ ਨੇ ਤੇ ਆਪਾਂ ਉਸਨੂੰ ਸਮਰਪਿਤ ਕਰ ਦਿੰਦੇ ਨੇ। ਦਿਖਾਵਾ ਟੋਪ ਉਸ ਮਾਲਕ ਦੀ ਰਜਾਵੀ ਤੇ ਨਹੀਂ ਚੱਲਦਾ ਤੇ ਉੱਥੇ ਕੋਈ ਪੇਸ਼ ਵੀ ਨਹੀਂ ਜਾਂਦੀ ਸਿਆਣਪਾਂ ਦੀ ਤੇ ਵਾਹਿਗੁਰੂ ਸਾਨੂੰ ਸੁਮਤ ਬਖਸ਼ੇ ਵਿਵੇਕ ਬੁੱਧ ਬਖਸ਼ੇ ਤੇ ਸਾਸ ਜੋ ਭੋਲਾ ਪਾਉਣ ਬਖਸ਼ੇ ਜਿਸ ਸਦਕੇ ਇਹ ਲੋਕ ਸੁਖੀਏ ਪਰ ਲੋਕ ਸੁਖੀ ਦੇ ਨਾਨਕ ਰੂਪ ਆਪੇ ਵਿੱਚ ਦੀ ਅਵਸਥਾ ਬਣ ਸਕੀ ਭੁੱਲਾਂ ਚੁੱਕਾਂ ਦੀ ਹਿਮਾ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।